يا رسول الله يا حبيب الله يا رسول الله يا حبيب الله يا نبي الله محمد يا رسول الله محمد يا حبيب الله محمد يا رسول الله يا حبيب الله يا نبي محمد يا رسول الله يا حبيب الله يا رسول الله يا حبيب الله يا نبي الله محمد يا رسول الله محمد يا حبيب الله محمد يا رسول الله يا حبيب الله يا نبي محمد يا رسول الله يا حبيب الله يا رسول الله يا حبيب الله يا نبي الله محمد يا رسول الله محمد يا حبيب الله محمد يا رسول الله يا حبيب الله अस्सलाम वालेकुम जी। ਅੱਜ ਤੁਹਾਨੂੰ ਇਨਸ਼ਾਅੱਲਾ ਅਸੀਂ ਦਿਖਾਵਾਂਗੇ LED ਬਲਬ ਦੇ ਵਿੱਚ ਲੱਗਣ ਵਾਲੀ ਫਿਕਸਿੰਗ, ਯਾਨੀ ਕਿ ਇਹਦੀ ਕਾਫੀ ਡਿਮਾਂਡ ਆ। ਕਲਰਫੁੱਲ ਹੈ, ਕਲਰ ਵੀ ਜਗਮਗ ਜਿਹੜੇ ਅੱਜ ਕੱਲ੍ਹ ਕਰਦੇ ਆ, ਮਲਟੀ ਫੰਕਸ਼ਨ ਹੈਡਲਾਈਟ ਚੋਂ ਕੱਢਦਾ ਜਗਮਗ ਕਰਦੇ ਆ, ਨੀਲਾ, ਪੀਲਾ ਔਰ ਵਾਈਟ, ਇਹ ਤਿੰਨੇ ਸਲਗ ਕਰਦੇ ਆ। ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਹਦਾ ਡੱਬਾ, ठीक है जी। बड़ी अच्छी क्वालिटी च लाइट ने, ਇਹਦਾ ਅੱਗੇ ਤੁਹਾਨੂੰ ਅਸੀਂ ਚਲਾ ਕੇ ਡੈਮੋ ਦਿਖਾਉਂਦੇ ਹਾਂ, ਫਿਰ ਇਹਦੇ ਤੇ ਮਜ਼ੀਦ ਗੱਲ ਅਸੀਂ ਕਰਦੇ ਹਾਂ। ਕੋਈ ਅਸੀਂ ਲੈਟ ਲਾਏ ਆ ਬਾਹਰ, ਇਸ ਬੀਮ ਦੇ ਵਿੱਚ ਇਹਨੂੰ ਫਿੱਟ ਕੀਤਾ ਅਸੀਂ, ਇਹਦੇ ਪਿੱਛੇ ਪੱਖਾ ਲੱਗਾ, ਠੀਕ ਹੈ ਜੀ। ਬੀਮ 'ਚ ਅਸੀਂ ਤੁਹਾਨੂੰ ਚਲਾ ਕੇ ਦਿਖਾਵਾਂਗੇ ਇਹਦੀ ਕਿੰਨੀ ਥਰੋ ਆ। ਇਹਦੀ ਵਾਈਟ ਲਾਈਟ ਹੈ ਜੀ। ਇਹ ਗਲੀ ਹੈ ਸਾਡੇ ਕੋਲ, ਦੂਰ ਤਰਾਕ ਲਾਈਟ ਅੱਗੇ ਦਿਖਾਈ ਸਾਰਾ ਕੁਝ ਦੇ ਰਿਹਾ ਦੂਰ ਤੱਕ। ਹੁਣ ਇਹਦਾ ਅਸੀਂ ਦੂਸਰਾ ਫੰਕਸ਼ਨ ਚਲਾਵਾਂਗੇ, ਪੀਲਾ, ਧੁੰਦ ਦੇ ਵਿੱਚ ਕੰਮ ਕਰਨ ਵਾਲਾ, ਠੀਕ ਹੈ ਜੀ। ਇਹ ਪੀਲੀ ਲਾਈਟ ਆ, ਧੁੰਦ ਦੇ ਵਿੱਚ ਕੰਮ ਕਰੇਗੀ। ਸਾਡੇ ਕੋਲ ਬਿਲਡਿੰਗ ਆ ਸਾਹਮਣੇ ਕਾਫੀ ਦੂਰ ਆ, ਉਹਦੇ ਤੇ ਜਾ ਰਹੀ ਹੈ ਲਾਈਟ। ਹੁਣ ਅਸੀਂ ਤੁਹਾਨੂੰ ਫੰਕਸ਼ਨ ਚੈੱਕ ਕਰਵਾਉਂਦੇ ਹਾਂ। ਪਹਿਲਾ ਫੰਕਸ਼ਨ ਹੈ ਜੀ, ਇਹ ਲਾਈਟ ਦਾ ਸਭ ਤੋਂ ਜ਼ਿਆਦਾ ਇਸ ਵਜ੍ਹਾ ਤੋਂ ਚੱਲ ਰਹੀ ਹੈ। ਲਓ ਜਨਾਬ, ਅੱਗੇ ਤੁਹਾਨੂੰ ਲਾਈਟ ਚੈੱਕ ਕਰਵਾਈ ਹੈ। ਇਹ ਬੀਮ ਦੇ ਵਿੱਚ ਅਸੀਂ ਫਿੱਟ ਕਰਕੇ ਚੈੱਕ ਕਰਵਾਈ ਹੈ ਤੁਹਾਨੂੰ, ਕਿਉਂਕਿ ਉੱਦਾਂ ਇਹਨੇ ਰੋਸ਼ਨੀ ਦਾ ਨਹੀਂ ਸੀ ਇਹਦਾ ਪਤਾ ਲੱਗਣਾ ਹੈਗਾ। ਇਹਦੇ ਪਿੱਛੇ ਪੱਖਾ ਬੜਾ ਜ਼ਬਰਦਸਤ ਲੱਗਾ ਆ, ਇਹਨੂੰ ਕੂਲਿੰਗ ਕਰਨ ਲਈ, ਠੰਡਾ ਰੱਖਣ ਲਈ, ਠੀਕ ਹੈ। ਇਹਦੇ ਫੰਕਸ਼ਨ 3 ਆ। ਪਹਿਲਾ ਇਹਦਾ ਫੰਕਸ਼ਨ ਆ ਵਾਈਟ, ਦੂਸਰਾ ਫੰਕਸ਼ਨ ਆ ਪੀਲਾ, ਤੀਸਰਾ ਫੰਕਸ਼ਨ ਆ ਰਨਿੰਗ ਕਰਨ ਵਾਲਾ, ਯਾਨੀ ਕਿ 3 ਰੰਗ ਇਕੱਠੇ ਰਨਿੰਗ ਕਰਨ ਵਾਲਾ, ਪੀਲਾ, ਨੀਲਾ ਤੇ ਵਾਈਟ, 3 ਰੰਗ ਰਨਿੰਗ ਕਰਨ ਵਾਲਾ ਹੈ। ਬੜੀ ਜ਼ਬਰਦਸਤ ਹਾਈ ਕੁਆਲਿਟੀ ਦੀ ਹੈ। ਤੁਹਾਨੂੰ ਅਸੀਂ ਕੱਢ ਕੇ ਦਿਖਾ ਦਿੰਦੇ ਹਾਂ। ਇਹਦੇ ਵਿੱਚ ਤੁਹਾਨੂੰ ਲਾ ਕੇ ਅਸੀਂ ਚੈੱਕ ਕਰਵਾਇਆ। ਇਹ ਚੀਜ਼ ਹੈ, ਬੜੀ ਹਾਈ ਕੁਆਲਿਟੀ ਦੀ ਲਾਈਟ ਆ ਔਰ ਬੜੀ ਜ਼ਬਰਦਸਤ ਆ, ਠੀਕ ਹੈ ਜੀ। ਤੇ ਪ੍ਰਾਈਸ ਇਹਦੀ ਹੈਗੀ ਹੈ ਸਿਰਫ 1900 ਰੁਪਈਆ। ਹੋਮ ਡਿਲੀਵਰੀ ਫ੍ਰੀ ਆ, ਹੋਮ ਡਿਲੀਵਰੀ ਸਾਡੀ ਫ੍ਰੀ ਆ। ਡਿਸਕ੍ਰਿਪਸ਼ਨ 'ਚ ਅਸੀਂ ਨੰਬਰ ਦੇ ਦਿਆਂਗੇ ਆਪਣਾ। ਜੇ ਸਾਡੀ ਵੀਡੀਓ ਅੱਛੀ ਲੱਗੀ ਇਹਨੂੰ ਲਾਈਕ ਵੀ ਕਰਨਾ, ਸ਼ੇਅਰ ਵੀ ਕਰਨਾ ਔਰ ਕਮੈਂਟ ਲਾਜ਼ਮੀ ਕਰਨਾ, ਸਾਨੂੰ ਦੱਸਣਾ ਵੀ ਕੈਸੀ ਵੀਡੀਓ ਲੱਗੀ। अस्सलाम वालेकुम।